ਦੀ ਧਰਤੀ, ਗੁਰੂਆਂ ਪੀਰਾਂ ਪੈਗੰਬਰਾਂ ਦੀ ਇਹ ਧਰਤੀ ਜਿੱਥੇ ਤੋਂ ਬਿੱਲ ਦੇ ਅੱਜ ਦੇ ਫੰਕਸ਼ਨ ਦੀ ਮੈਂ ਬਣਦਾ ਇਸ ਗੇਮ ਲਈ ਜੋ ਵੀ ਅਸੀਂ ਤੁਹਾਡੇ ਕਰ ਸਕਦੇ ਹਾਂ ਸਾਡੇ ਸਿੱਖ ਸਾਹਿਬ ਇੱਥੇ ਦੱਸ ਰਹੇ ਸੀ ਸਾਰੇ ਸਕੂਲਾਂ ਅੱਜ ਨੈਸ਼ਨਲ ਲੈਵਲ ਦਾ ਫੋਰਥ ਸਾਡੀ ਨੈਸ਼ਨਲ ਲੈਵਲ ਦੀ ਗੱਤਕਾ ਚੈਂਪੀਅਨਸ਼ਿਪ ਜਿਹੜੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ 'ਤੇ ਫੈਡਰੇਸ਼ਨ ਵੱਲੋਂ ਕਰਵਾਈ ਜਾ ਰਹੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਅੱਜ ਦੇ ਫੰਕਸ਼ਨ ਦੀ ਮੁਬਾਰਕਬਾਦ ਵੀ ਦਿੰਦਾ। ਸੋ ਇਹ ਜਿਹੜੀ ਗੱਤਕਾ ਚੈਂਪੀਅਨਸ਼ਿਪ ਆ ਇੱਥੇ ਜਿਹੜੀ ਕਰਵਾ ਰਹੇ ਨੇ, ਗੱਤਕਾ ਇੱਕ ਇਹੋ ਜਿਹੀ ਗੇਮ ਆ ਜਿਹਦੇ ਨਾਲ ਉਤਸ਼ਾਹ ਪੈਦਾ ਹੁੰਦਾ ਹੈ। ਇਹ ਸਾਡੇ ਗੁਰੂਆਂ ਦੀ ਦੇਣ ਆ। ਮੈਂ ਸਮਝਦਾ ਕਿ ਸਾਨੂੰ ਵੱਧ ਤੋਂ ਵੱਧ ਪੰਜਾਬ ਸਾਡੀ ਆਪਣੀ ਸਟੇਟ ਆ। ਹੁਣੇ ਸਾਡੇ ਸੈਕਟਰੀ ਸਾਹਿਬ ਕਹਿ ਰਹੇ ਸੀ ਕਿ ਜਿਹੜੀ ਆ ਹਰ ਸਕੂਲ, ਚਾਹੇ ਉਹ ਪ੍ਰਾਈਵੇਟ ਆ ਚਾਹੇ ਉਹ ਸਰਕਾਰੀ ਸਕੂਲ ਆ, ਉਹਨਾਂ 'ਚ ਖੇਡੀ ਜਾਣੀ ਚਾਹੀਦੀ ਹੈ। ਸੋ ਮੈਂ ਸਮਝਦਾ ਆਲਰੇਡੀ ਜਿਹੜੀ ਆ, ਮੈਂ ਐਜ ਏ ਐਜੂਕੇਸ਼ਨ ਮਿਨਿਸਟਰ ਸਾਰੇ ਸਕੂਲਾਂ 'ਚ ਜਾਂਦਾ ਰਿਹਾ, ਚਾਹੇ ਸਰਕਾਰੀ ਚਾਹੇ ਪ੍ਰਾਈਵੇਟ ਆ, ਹਰ ਸਕੂਲ 'ਚ ਇਹ ਗੇਮ ਜਿਹੜੀ ਆ ਗੱਤਕੇ ਦੀ ਖੇਡੀ ਜਾਂਦੀ ਹੈ। ਸਰ ਪਿੱਛੇ ਜੇ ਆਪਣਾ ਤੰਦਰੁਸਤ ਪੰਜਾਬ ਦੇ ਤਹਿਤ ਕਾਫੀ ਖੇਡ ਮੁਕਾਬਲੇ ਹੋਏ ਨੇ, ਲੇਕਿਨ ਉਹਨਾਂ 'ਚੋਂ ਗੱਤਕਾ ਗੈਪ ਰਿਹਾ। ਦੇਖੋ ਮੈਂ ਜਾਣਦਾ ਰਿਹਾ ਜੀ, ਅੰਮ੍ਰਿਤਸਰ 'ਚ ਵੀ ਪਹਿਲੋਂ ਫੰਕਸ਼ਨ ਹੋਇਆ ਗੱਤਕੇ ਦਾ, ਚੈਂਪੀਅਨਸ਼ਿਪ ਪਹਿਲੋਂ ਵੀ ਹੋਈ ਆ ਦੈਨਿਕ ਜਾਗਰਣ ਵੱਲੋਂ। ਸੋਸਲੇ ਮੈਂ ਉੱਥੇ ਗਿਆ ਸੀ, ਹੋਰ ਵੀ ਬਹੁਤ ਜਗ੍ਹਾ 'ਤੇ ਜਿਹੜੀ ਹੈ ਸਾਡੀ ਬੜੀ ਵੱਡੀ ਫੈਡਰੇਸ਼ਨ ਹੈ ਜਿਹੜੀ ਹੈ, ਕੌਂਸਲ ਬਣੀ ਹੈ ਇੰਡੀਆ ਲੈਵਲ 'ਤੇ, ਜਿਹਦੇ ਪੰਜਾਬ ਦੇ ਸਾਡੇ ਸੋਲ ਸਾਹਿਬ ਪ੍ਰਧਾਨ ਨੇ। ਸੋ ਮੈਂ ਸਮਝਦਾ ਜਿੰਨਾ ਸਾਰੇ ਇੰਟਰਸਟ ਲੈ ਰਹੇ ਨੇ ਬਹੁਤ ਚੰਗੀ ਗੱਲ ਆ। ਸੋ ਇਹਦੀਆਂ ਗੇਮਾਂ ਜਿਹੜੀਆਂ ਨੇ, ਖਾਸ ਕਰਕੇ ਗੱਤਕੇ ਦੀ ਖੇਮ ਜਿਹਦੇ 'ਚ ਬੜਾ ਵੱਡਾ ਜਜ਼ਬਾ। ਸੋ ਸਾਡੇ ਸਟੂਡੈਂਟਸ ਜਿਹੜੇ ਨੇ ਸਕੂਲਾਂ 'ਚ ਇਹ ਗੇਮ ਕਰਦੇ ਨੇ, ਸਕੂਲਾਂ 'ਚ ਚੱਲ ਰਹੀ ਹੈ ਜੀ, ਲੇਕਿਨ ਸਰਕਾਰੀ ਤੌਰ 'ਤੇ ਕੋਈ ਵੀ ਗੱਤਕਾ ਕੋਚ ਜਾਂ ਉਹ ਅੱਜ ਤੱਕ ਕੋਈ ਰਿਕਰੂਟ ਨਹੀਂ ਹੋਇਆ ਕਿਸੇ ਸਕੂਲ ਦੇ ਵਿੱਚ ਜੀ? ਕੋਈ ਨਹੀਂ, ਜ਼ਰੂਰ ਕਰਾਂਗੇ। ਮੈਂ ਉਹਨਾਂ ਨੂੰ ਕਿਹਾ ਕਿ ਆਲਰੇਡੀ ਸਰਕਾਰ ਲੈਵਲ 'ਤੇ ਜਿਹੜੀ ਚੀਜ਼ ਦੀ ਲੋੜ ਆ ਅਸੀਂ ਇਹਨਾਂ ਨੂੰ ਜ਼ਰੂਰ ਪੂਰੀ ਕਰਾਂਗੇ।